ਪ੍ਰਿੰਡਾ ਨੇ ਆਪਣੇ ਸਕੂਲ ਤੇ ਹਮਲਾ ਬੋਲਤਾ ਸੀਗਾ ਜੀ। ਫਿਰ ਮੈਂ ਸਕੂਲ ਬਚਾਉਣਾ ਸੀ, ਮੈਂ ਕੱਲੀ ਕੱਲੀ ਭਰਿੰਡ ਨੂੰ ਘੇਰਾ ਪਾ ਲਿਆ ਜੀ। ਮਾਰਤੀ ਫਿਰ ਕੱਲੀ ਕੱਲੀ? ਹਾਂਜੀ ਮਾਰਤੀ ਕੱਲੀ ਕੱਲੀ ਨਹੀਂ, ਐਂ ਤਾਂ ਕੋਈ ਸਾਈਡਾਂ ਤੋਂ ਵੀ ਲੰਘੀਆਂ ਜੀ। रोटी खानी नी भुलदा? रोटी रूटी तां खांदे नी जी, परौंठे। राष्ट्रपति चल बुलागड़े पिया नू शकल तेरी सिलंसर वर्गी भाल दा बुलट फड़ा मरु कन दे अपने बापू नू मेरे मास्टर जी कहते अपने बापू नू मेरे मास्टर जी कहते अपने बापू नू यकीन मनो ना वेले च बापू नू बुला के लिया का मतलब हुंदा सी वी घरों लदेण सद के लिया जाना पैना सी नहीं मेरा स्कूल चो ना कटिया जाना सी मैं हार के रोंदा रोंदा घरे गया मेरे नाल स्कूल चलनी मेरा ना कट दू मैं तो तेरी समझ नहीं आती कि मैं खेतों का काम करा कि तेरे ना स्कूल जावा स्कूल चल अच्छा खेत का काम तेरे बेबे करू बेबे घर का काम करूगा खेतों का करू तू भी कमाल कर दा यार फिर मेरे बापू जी मेरे पिछे पिछे मेरे स्कूल दे विच आ गए ते मेरे मास्टर जी ने मेरे बापू जी को मेरी शिकायत ला दी ते मेरे बापू जी ने मैनूं सारे स्कूल दे सामने बकरे वांगू ढालिया पर उत्थे मेरे मास्टर जी ने मैनूं फिर हाथ दे के बचाया ते मेरे बापू जी मेरे मास्टर जी कह गए भी जे कि साडा जवाक ना पढ़े तो ढालो कोई इलतबाजी करे तो ढालो कोई शरारत करे तो ढालो पर फिर देखते कि वह डॉक्टर की दवाई मगू तिने टाइम कुट पैंदी रही स्कूल आने तो बाद अद्धी छुट्टी वेले ते स्कूल छड्डण तो पहला पर यकीन मन्नियो वह मेरे मास्टर जी की कुट सी ते मेरे बापू जी की घूर सी जिहड़ी अज मैनू इस मुकाम ते पहुँचा गई जिहड़ी अज मैनू एड्डियां वड्डियां डिग्रियां करा गई जिहड़ी अज मैनू सामने बैठे किसी करप्ट बंदे दीआं अखां चखा पा के गल करना सिखा गई वह मेरे मास्टर जी की मेरे अध्यापक की कुट सी मेरे बापू जी की घूर सी ते जिहड़ी गल मैं हुण करन जा रहा उहनू बड़े ध्यान नाल सुणिओ पर अज कल वह वेला नहीं रहा अजकल तो जे कि कोई कॉलेज का प्रोफेसर कॉलेज का बहुत दूर की गल छो जे कि कोई स्कूल का टीचर किसी नौवीं दसवीं ग्यारहवीं बारहवीं के जवाक में कुछ माड़ा जहा कही देू माड़ा जहा घूर दे पहली गल तो गल घर तक जाती नहीं वो आप ही टाइम बन लिया हैलो भोलू कॉलेज चिंटू मिंटू मिंटू कितने हो मैं तेरे मास्टर ने तेरे भरा हाथ ला दा यार अज तो सैंती कॉच जो हर कट्ठे कर देने किरचा चला देंगे किरचा आ हाल है नौवीं दसवीं ग्यारहवीं बारहवीं वाले जवाकों का मैंने एक गल दसो यार जिस देश का किचड़ी टुटा गया वो देश की सुआह तरक्की करूंगा यह तो चलो नौवीं दसवीं ग्यारहवीं बारहवीं वाले का हाल है बाय चांस किसी टीचर ने किसी चौथी पंजवीं के जवाक में माड़ा जहा घूरता उन्होंने माड़ा जहा कुछ कहता गल घर तक पहुँच गई तो यकीन मनो डैडी छोड़ो मम्मी पहला आ जाती है बहुत गलत किया
ਭੈਣ ਜੀ ਮੇਰੀ ਗੱਲ ਤੁਸੀਂ ਸਾਡੇ ਜੀਵਨ ਨੂੰ ਕੁੱਟਿਆ ਤੇ ਕੁੱਟਿਆ ਕਿਉਂ ਭੈਣ ਜੀ ਮੇਰੀ ਗੱਲ ਤਾਂ ਤੁਸੀਂ ਬਹੁਤ ਗਲਤ ਕੀਤਾ ਹਾਂ ਹਾਂ ਭੈਣ ਜੀ ਮੇਰੀ ਗੱਲ ਤਾਂ ਸੁਣ ਲਓ ਹਾਂ ਚਿੰਟੂ ਓਏ ਆ ਤੇਰੀ ਮੰਮੀ ਹੈ ਮਨਾ ਕਰਤਾ ਚਿੰਟੂ ਤੇਰੀ ਮੰਮੀ ਹੈ ਹੈ ਤੇਰੀ ਮੰਮੀ ਹੈ ਨਾ ਸੱਚੀ ਪੁੱਤੇ ਬਹੁਤ ਮਾੜਾ ਕੀਤਾ ਤੂੰ ਹਾਂ ਗੱਲ ਦੱਸੋ ਕੀ ਹੈ ਤੁਸੀਂ ਸਾਡੇ ਚਿੰਟੂ ਨੂੰ ਕੁੱਟਿਆ ਤੇ ਕੁੱਟਿਆ ਕਿਉਂ ਭੈਣ ਜੀ ਕੁੱਟੀਏ ਨੇ ਤਾਂ ਹੋਰ ਕੀ ਕਰੀਏ ਤੁਹਾਡਾ ਚਿੰਟੂ ਪੜਦਾ ਹੀ ਨਹੀਂ ਅਸੀਂ ਪੜਾਉਣਾ ਹੀ ਨਹੀਂ ਮਤਲਬ ਸਾਡਾ ਚਿੰਟੂ ਸਾਡੇ 19 ਬੈਂਡ ਲੈ ਕੇ ਜਾਊਗਾ ਕੈਨੇਡਾ ਸਾਡੇ 19 ਉਹ ਭੈਣ ਜੀ ਰੱਬ ਦਾ ਵਾਸਤਾ ਮਿੰਟ ਵਾਲੀ ਗੱਲ ਹੈ ਬੈਂਡ 2-4 ਘੱਟ ਕਰ ਲਓ ਸਾਡਾ ਚਿੰਟੂ ਹੈ ਕੁਛ ਵੀ ਕਰ ਸਕਦਾ ਉਹ ਮੇਰਾ ਮਤਲਬ ਪੜੂਗਾ ਨਹੀਂ ਲਿਖੂਗਾ ਨਹੀਂ ਕੈਨੇਡਾ ਜਾਊਗਾ ਕਦੇ ਤੇ ਜਹਾਜ਼ ਤੇ ਜਾਊ ਔਰ ਸਾਈਕਲ ਤੇ ਜਾਊ ਉਹ ਮੇਰਾ ਮਤਲਬ ਜਾਊਗਾ ਕਿਵੇਂ ਮਾਸਟਰ ਜੀ ਹਾਂਜੀ ਉਰੇ ਆ ਆ ਕੀ ਹੈ ਹੱਥ ਹੈ ਜਹਾਜ਼ ਹੈ ਮਾਸਟਰ ਜੀ ਇੱਕ ਵਾਰੀ ਹੋਰ ਦੱਸਿਓ ਜੀ ਆ ਕੀ ਹੈ ਇਹ ਜੀ ਜਹਾਜ਼ ਹੈ ਉਹ ਹੱਥ ਹੈ ਮਾਸਟਰ ਜੀ ਥੋੜਾ ਧਿਆਨ ਨਾਲ ਅੱਛਾ ਜੀ ਦੁਬਾਰਾ ਦੱਸੋ ਇੱਕ ਮਿੰਟ ਆ ਕੀ ਹੈ ਇਹ ਜੀ ਹੱਥ ਵਾਲਾ ਜਹਾਜ਼ ਹੈ ਉਹ ਬਿਲਕੁਲ ਸਹੀ ਮਾਸਟਰ ਜੀ ਆ ਸਾਡਾ ਬੈਠਾ ਜਿੰਟੂ ਬਹਿ ਗਿਆ ਜੀ ਹਾਂ ਇਹਨੂੰ ਦਵਾਈ ਦਵਾ ਦਿਓ ਆਂਟੀ ਨਾ ਦੇ ਮੈਂ ਉਹਦੀ ਮਾਂ ਕੇਅਰ ਕਰ ਲਾਂਗਾ ਅੱਛਾ ਅੱਛਾ ਡੋਨਟ ਵਰੀ ਅੱਛਾ ਜੀ ਜਿੰਟੂ ਪੁੱਤ ਹਾਂ ਟੀ-ਸ਼ਰਟ ਸਹੀ ਕਰ ਕੈਨੇਡਾ ਵਾਲੀ ਜਿੰਟੂ ਮਾਸਟਰ ਜੀ ਨੂੰ ਬਾਏ ਬਾਏ ਬੋਲੋ ਜਿੰਟੂ ਬਾਏ ਬਾਏ ਮਾਸਟਰ ਜੀ ਚਲ ਬਾਏ ਕਰਤੀ ਜੀ ਹਾਂਜੀ ਮਾਸਟਰ ਜੀ ਉੱਡਣ ਲੱਗਾ ਅੱਛਾ ਜੀ ਬੜਾ ਸੈਡ ਹੋ ਜਾਓ ਅੱਛਾ ਜੀ ਚੰਗਾ ਜਿੰਟੂ ਪੁੱਤ ਬਾਏ ਮੰਮਾ ਵੱਲੋਂ ਢੇਰ ਸਾਰਾ ਪਿਆਰ ਬਾਏ ਸ਼ੂ ਪਹੁੰਚ ਗਿਆ ਜੀ ਆ ਦੇਖ ਲਓ ਦੁਨੀਆ ਦਾ ਪਹਿਲਾ ਜਹਾਜ਼ ਹੈ ਜਿਹੜਾ ਚੜਿਆ ਬਾਅਦ ਚ ਉੱਤਰ ਪੈਦਾ ਗਿਆ ਸਾਡੀ ਮਰਜ਼ੀ ਸਾਡੇ ਕੋਲ ਪ੍ਰਾਈਵੇਟ ਜੱਟ ਵੱਡੀਆਂ ਵੱਡੀ ਕਾਰਾਂ ਕੋਠੀਆਂ ਅੱਛਾ ਜੀ ਕਿੱਡੀ ਕਬੱਡੀ ਗੱਡੀਆਂ ਤੁਹਾਡੇ ਕੋਲੇ ਸਾਡੇ ਕੋਲੇ ਆਲਟੋ ਆਲਟੋ ਵੱਡੀ ਗੱਡੀ ਹੈ ਮੈਨੂੰ ਅੱਜ ਪਤਾ ਲੱਗਿਆ ਜੀ ਮਾਸਟਰ ਜੀ ਨੈਣੋ ਨੂੰ ਤਾਂ ਵੱਡੀ ਹੈ ਉਹ ਚਲੋ ਭੈਣ ਜੀ ਕੁਛ ਮਰਜ਼ੀ ਹੈ ਤੁਸੀਂ ਗੱਲ ਦੱਸੋ ਕੀ ਹੈ ਮੇਰੀ ਗੱਲ ਸੁਣ ਲਓ ਜੇ ਅੱਜ ਤੋਂ ਬਾਅਦ ਤੁਸੀਂ ਸਾਡੀ ਚਿੰਟੂ ਨੂੰ ਹੱਥ ਵੀ ਲਾਇਆ ਨਾ ਮੈਂ ਤੁਹਾਡੇ ਤੇ ਕੇਸ ਕਰਾ ਦਾਂਗੀ ਤੁਸੀਂ ਜਾਣਦੇ ਨਹੀਂ ਮੇਰੀ ਪਹੁੰਚ ਕਿੱਥੋਂ ਤੱਕ ਹੈ ਕਿੱਥੋਂ ਤੱਕ ਹੈ ਜੀ ਉੱਥੋਂ ਤੱਕ ਉਹ ਭੈਣ ਜੀ ਤੁਸੀਂ ਆਪਣੇ ਚਿੰਟੂ ਨੂੰ ਕੈਨੇਡਾ ਭੇਜੋ ਅਮਰੀਕਾ ਭੇਜੋ ਜਿੱਥੇ ਮਰਜ਼ੀ ਭੇਜੋ ਅਸੀਂ ਕੁਝ ਨਹੀਂ ਕਹਿੰਦੇ ਕਿਰਪਾ ਕਰਕੇ ਹੁਣ ਤੁਸੀਂ ਜਾ ਸਕਦੇ ਹੋ ਹਾਂ ਮੈਂ ਜਾ ਰਹੀ ਹਾਂ ਮੇਰੇ ਮੇਕਅਪ ਦਾ ਟਾਈਮ ਹੋ ਗਿਆ ਹਾਂ ਆਹੋ ਮੈਂ ਵੀ ਦਾੜੀ ਵਾਲੀ ਮੰਮੀ ਪਹਿਲੀ ਵਾਰੀ ਦੇਖੀ ਆ ਖੈਰ ਆਹ ਹਾਲ ਆ ਜਿਵੇਂ ਮੈਂ ਗੱਲ ਕਰ ਰਿਹਾ ਸੀ ਵੀ ਆਹ ਹਾਲ ਆ ਸਾਡੇ ਦੇਸ਼ ਦਾ ਵੀ ਜਿਸ ਦੇਸ਼ ਦਾ ਟੀਚਰ ਹੀ ਕੁੱਟਿਆ ਗਿਆ ਉਹ ਦੇਸ਼ ਕੀ ਸਵਾਹ ਤਰੱਕੀ ਕਰੂਗਾ ਇਹ ਮੇਰੇ ਨਾਟਕ ਦਾ ਅਗਲਾ ਸਵਾਲ ਹੈ ਤੁਸੀਂ ਖੁਦ ਸੋਚ ਲਓ